डेढ़ किलो का ओए माड़े जी दिया माड़े हाय अल्लाह जी हाय अल्लाह जी बिस्मिल्लाह रहमान रहीम अस्सलाम वालेकुम हाय हाय ਉਹ ਵੇਖ ਕੇ ਸਾਨੂੰ ਬਰਨ ਹੋ ਗਏ ਨੇ ਚਲੋ ਓ ਵੇਖੋ ਮਰੂਦ ਲੱਗਾ ਓਏ ਹੋਏ ਕਿੱਡਾ ਮਜ਼ੇਦਾਰ ਪੱਕਾ ਹੈ ਛੋਟਾ ਸਾਰਾ ਇਹ ਸਾਰੇ ਅਗਲਾ ਹੜੀ ਹੈ ਇਹਨੂੰ ਵੀ ਗਮਲੇ ਨੂੰ ਚੁੱਕ ਕੇ ਰਹਿਣ ਨਾ ਤੇ ਲੈ ਜਾ ਉੱਧਰ آہو مٹی بھی تے کھا بھی پٹنا کئی مار کے فاطمہ چھڑ دے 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 بھائی نو دے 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 آہو اوراں اوراں نو پران نہیں کرنی اوراں نو کرنی ہے آہو آ جا کمرہ صاف کر کے نہ بھی مٹی ساری سواری کریے ਕੱਲ ਤੁਹਾਨੂੰ ਬੜਾ ਚਾਹ ਸੀ ਅੱਜ ਕਰੋ ਸਾਰੇ ਸਵਾਰੀ ਓਏ ਮਾਰਿਓ ਨਾ ਉਹਨੂੰ ਦੇਖ ਚੁੱਕ ਕਾਲ ਸਵਾਰੀ ਓਡੂ ਪਾਲੇ ਚੱਲ ਦੇ ਹੜ ਉਹਨੂੰ ਭਾਈ ਨੂੰ ਪੈਰ ਤੇ ਨਾ ਮਾਰੀ ਆਹੋ ਇੱਥੋਂ ਪੁੱਟ ਜਿੱਦਾਂ ਨੂੰ ਵੀ ਨਿਕਲੋ ਨਾ ਇਸ ਕੁੜੀ ਦੇ ਸਾਹਮਣੇ ਇਹਨੇ ਮਗਰ ਹੀ ਆਉਣਾ ਹੁੰਦਾ ਪੇ ਰਿਹਾਨ ਭਾਈ ਆਂਦੇ ਭਾਈ ਆ ਘਰ ਚੱਲ ਜਾ ਹੈਂ ਮੈਂ ਨਹੀਂ ਨਾ ਬੜੀ ਸੋਹਣੀ ਆਉਂਦੀ ਇਹਨੂੰ ਥੋੜ੍ਹਾ ਜਿਹਾ ਕਮਰਾ ਜਿਹੜਾ ਸੀ ਨਾ ਅੱਧਾ ਕੁ ਤਕਰੀਬਨ ਇਹ ਮੈਂ ਕੱਲ੍ਹ ਕਰ ਛੱਡਿਆ ਸੀ ਸਵਾਰਾ ਇਹ ਇੱਥੋਂ ਪਰਾਂ ਪਰਾਂ ਨੂੰ ਬਾਕੀ ਹੁਣ ਜਿਹੜਾ ਹੈ ਨਾ ਇਹ ਥੋੜ੍ਹਾ ਜਿਹਾ ਕਰਨੇ ਆ ਸਾਫ ਤੂੰ ਨਹੀਂ ਕਹੀ ਲਿਆ ਗਿਆ ਜੀ ਕਹੀ ਆਪਣੀ ਕਹੀ ਲਿਆ ਗਿਆ ਤੂੰ ਵੀ ਆਣ ਕੇ ਕੰਮ ਕਰ ਸਾਰਾ ਕਮਰਾ ਜਿਹੜਾ ਨਾ ਉਹ ਲੈਵਲ ਕਰ ਛੱਡਿਆ ਬਸ ਉਹ ਕੋਨਾ ਰਹਿ ਗਿਆ ਥੋੜ੍ਹਾ ਸਾਰਾ ਇਹ ਕੋਨਾ ਵੀ ਹੋ ਗਿਆ ਥੋੜ੍ਹਾ ਸਾਰਾ ਬਸ ਕਮੀ ਪੇਸ਼ੀ ਆ ਇਹ ਇੱਥੋਂ ਲੈ ਕੇ ਇਹ ਕੋਨੇ ਦੀ ਦਰਵਾਜ਼ੇ ਦੇ ਕੋਨੇ ਤੱਕ ਨਾ ਤਕਰੀਬਨ ਇੰਨਾ ਕੁ ਰਹਿ ਗਿਆ ਬਸ ਬਾਕੀ ਸਾਰਾ ਇੱਕ ਜਿਹਾ ਲੈਵਲ ਹੋ ਗਿਆ ਭਾਈ ਤੁਰ ਗਏ ਸਕੂਲ ਰਿਹਾਨ ਭਾਈ ਤੁਰ ਗਿਆ ਰਿਹਾਨ ਵੀ ਤੁਰ ਗਿਆ ਸਾਈਕਲ 'ਤੇ ਗਏ ਨੇ ਕਿ ਪੈਦਲ ਪੈਦਲ ਗਏ ਨੇ ਸਾਈਕਲ ਨਹੀਂ ਨਾ ਖੜੀ ਹੁਣ ਨਾ ਇਸ ਸਾਈਡ ਥੋੜ੍ਹੀ ਜਿਹੀ ਮਿੱਟੀ ਖਿੱਚ ਕੇ ਨਾ ਆਪਣੀ ਸਾਈਡ ਲੈ ਲਓ ਯਾਨੀ ਕਿ ਚੜ੍ਹਦਾ ਪਾਸਾ ਵਿਆਹ ਵਾਲਾ ਔਰ ਲੈਂਦੇ ਪਾਸੇ ਵਾਲੀ ਸਾਈਡ 'ਤੇ ਦਰਵਾਜ਼ਾ ਅਤੇ ਇੱਧਰੋਂ ਖਿੱਚ ਕੇ ਨਾ ਥੋੜ੍ਹੀ ਜਿਹੀ ਉੱਧਰ ਨੂੰ ਕਰਨੇ ਆ ਤਾਂ ਕਿ ਲੈਵਲ ਹੋਈਏ ਅੰਦਰ ਮਿੱਟੀ ਹੋਰ ਨਹੀਂ ਪਾਣੀ ਬਾਹਰ ਨਾਲੋਂ ਅੱਗੇ ਜਿਹੜਾ ਨਾ ਉਹ ਤਕਰੀਬਨ 2 ਤੋਂ 3 ਰੱਦੇ ਜਿਹੜਾ ਨਾ ਉਹ ਉੱਚੀ ਹੈ ਅਤੇ ਇਸ ਵਾਸਤੇ ਇਹਨੂੰ ਬਾਹਰੋਂ ਨਹੀਂ ਅੰਦਰ ਲਿਆਉਣੀ ਇਹਨੂੰ ਬਲਕਿ ਖਿੱਚ ਕੇ ਜਿਹੜਾ ਨਾ ਦਰਵਾਜ਼ੇ ਵਾਲੀ ਸਾਈਡ ਨੂੰ ਤਾਂ ਕਿ ਦਰਵਾਜ਼ੇ ਵਾਲੀ ਸਾਈਡ ਨੂੰ ਕਰਨੇ ਆ ਤਾਂ ਕਿ ਲੈਵਲ ਹੋ ਜਾਵੇ ਮਜ਼ੀਦ ਜਿਹੜਾ ਨਾ ਹੋਰ ਮਿੱਟੀ ਪਾਉਣ ਦੀ ਜ਼ਰੂਰਤ ਨਹੀਂ ਕਿਉਂਕਿ ਇਹਦੇ ਉੱਤੇ ਬਾਅਦ 'ਚ ਰੋੜੇ ਵਗੈਰਾ ਕਚਰਾ ਜਿਹੜਾ ਪਿਆ ਨਾ ਉਹ ਉੱਤੇ ਲਾ ਕੇ ਸੀਮੈਂਟ ਪਤਲਾ ਪਤਲਾ ਸੁੱਟ ਕੇ ਫੇਰ ਦਿਆਂਗੇ
ਸੋਹਣਾ ਹੋ ਜਾਏਗਾ ਅੱਜ ਮਿਸਤਰੀ ਦਾ ਪਤਾ ਕਰਨੇ ਆ ਮਿਸਤਰੀ ਨੂੰ ਲਾਣੇ ਆ ਵੇਖੋ ਫੌਜ ਜਾ ਰਹੀ ਹੈ 1 2 3 4 5 ਪਿੱਛੇ ਕੋਈ ਨਹੀਂ ਚੱਲ ਉਹ ਚਿੱਕੜ ਨਹੀਂ ਲੱਗਾ ਸਰਫ ਦੀ ਏਡੀ ਲੋੜ ਨਹੀਂ ਸਰਫ ਜਿਹੜਾ ਨਾ ਉੱਤੇ ਘੱਟਾ ਮਿੱਟੀ ਪਿਆ ਹੁੰਦਾ ਵੇ ਕਿਉਂਕਿ ਅੱਜ ਕੱਲ ਚਿੱਕੜ ਤੇ ਆ ਕੋਈ ਨਹੀਂ ਬਾਰਿਸ਼ਾਂ ਨੇ ਸਿਰਫ ਘੱਟਾ ਮਿੱਟੀ ਤੇ ਕਪੜਾ ਮਾਰਿਆ ਨਾ ਫਿਰ ਥੋੜਾ ਜਿਹਾ ਚਰੀਣਾ ਪੈਂਦੀਆਂ ਨੇ ਇਸ ਵਾਸਤੇ ਇਹਨੂੰ ਸਿਰਫ ਸਿੰਪਲ ਪਾਣੀ ਮਾਰ ਕੇ ਕਪੜਾ ਮਾਰ ਲਾਂਗੇ ਲਓ ਜੀ ਬਸ ਇੰਨਾ ਜਿਹਾ ਕੰਮ ਸੀ ਆਪਣੀ ਸ਼ਹਿਜ਼ਾਦੀ ਨੇ ਲਿਆ ਨਹਾ ਹੁਣ ਇਹਨੂੰ ਜਿਹੜਾ ਨਾ ਕੱਪੜਾ ਛੱਪੜਾ ਮਾਰ ਛੜੀਏ ਬਸ ਜੀ ਇੰਨਾ ਕੁ ਜਿਹਾ ਕੰਮ ਸੀ ਹੁਣ ਇਹਨੂੰ ਕੱਪੜਾ ਮਾਰ ਕੇ ਸਾਈਡ 'ਤੇ ਕਰਕੇ ਬਾਕੀ ਕੰਮ ਕਰਨੇ ਆ ਹਾਂਜੀ ਜਨਾਬ ਬਾਹਰੋਂ ਹਜ਼ਾਰ ਧਿਆਨ ਹੋ ਗਏ ਨਾ ਟਨਾ ਟਨ ਕਿਆ ਬਾਤ ਹੈ 15 ਮਿੰਟਾਂ ਦੇ ਵਿੱਚ ਗੱਡੀ ਤਿਆਰ ਪੈਸੇ ਲੈ ਚੱਲ ਇੱਕ ਝੁੰਮੀ ਦੇ ਜਾ ਭਾਈ ਇੱਕ ਰਿਹਾ ਨੂੰ ਰਾਤ ਤੂੰ ਲੈ ਲਾ ਓ ਫੇਰ ਦੇਖ ਪਈ ਜੇ ਥੱਲੇ ਚੱਲ ਉੱਠ ਪਿਆ ਕੱਪੜੇ ਗੰਦੇ ਹੋ ਗਏ ਬੜੀ ਢੀਠ ਕੁੜੀ ਹੈ ਭਾਈ ਆ ਲੈ ਪੈਸੇ ਆ ਵੇਖ ਨਹੀਂ ਲੈਣੇ ਪੈਸੇ ਦੇਣ ਡਿਆ ਪੈਸੇ ਵੀ ਨਹੀਂ ਲੈਂਦੀ ਬਾਈ ਪੈਸੇ ਤੇ ਲੈ ਲਾ ਨਾ ਆ ਲਾ ਆ ਫੜ ਲੈ ਬਾਈ ਪੈਸੇ ਲੈ ਲਾ ਬਾਈ ਆ ਲਾ ਇਸਨੇ ਰਿਹਾਨ ਤੋਂ ਲੈ ਲਾ ਚੱਲ ਉੱਠ ਉੱਠ ਜਾ ਉੱਠ ਉੱਠ ਵੇਖ ਕੱਪੜੇ ਸਾਰੇ ਗੰਦੇ ਹੋ ਗਏ ਨੇ ਕੱਪੜੇ ਚਾੜ ਤੂੰ ਕੁੜੀ ਹੈ ਬਾਈ ਪੈਸੇ ਮੰਨਦਾ ਹਾਂ ਪੈਸੇ ਲੈ ਲਾ ਉਹ ਘਰ ਲਵਾਉਣ ਡਈ ਸੀ ਤੇ ਮੈਂ ਵੀ ਅੱਗੋਂ ਨਾ ਫਲੋਰੇ ਵਾਲੇ ਪਾਸੇ ਆਇਆ ਵਾਂ ਮੈਂ ਖਲੋਈ ਆ ਪਾਰੀ ਘਰ ਤੇ ਨਾਲ ਹੀ ਰੁੱਸ ਪਈ ਹੈ ਉਹਨੂੰ ਇਹੀ ਕਿ ਪਾਪਾ ਹਰਾ ਨੇ ਨਾਲ ਬਾ ਕੇ ਤੇ ਘਰ ਲਾਈ ਜਾਣਾ ਓਏ ਤੁਸੀਂ ਤੇ ਕਰਨ ਡੇ ਹੋ ਬਾਰਿਸ਼ ਸਾਡੇ ਪਿੰਡ ਲੱਥੀ ਜੇ ਤੇ ਬੜੀ ਜੇ ਹਨੇਰੀ ਤੇ ਬੱਦਲ ਭਿੱਜ ਕੇ ਆਇਆ ਜੇ ਬੰਦਾ ਮੈਂ ਹੁਣ ਗੋਲ ਗੱਪੇ ਲੈ ਕੇ ਆਇਆ ਜੇ ਤੇ ਲੈ ਕੇ ਰੋਟੀ ਆ ਤੇ ਮੈਨੂੰ ਆਂਦਾ ਗੋਲ ਗੱਪੇ ਲੈ ਕੇ ਆਇਆ ਆ ਵੇਖੋ ਜੱਫੀਆਂ ਪਾ ਰਹੇ ਨੇ ਆਪਸ ਵਿੱਚ ਹਾਏ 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 ਭਾਦੋ ਦੀ ਉਹ ਜਿਹੋ ਜੀ ਮੌਜ ਕਿੱਥੇ ਲੱਭਣੀ ਆ ਹੈ ਇਸ ਟਾਈਮ ਬਣਮ ਭਾਜੀ ਇੱਥੇ ਤਿੱਕੇ ਛਿੱਕੇ ਹੈ ਆਏ ਨਾ ਝਸ ਪੂਰੀ ਭਾਜੀ ਪੂਰਾ ਬੱਦਲ ਲਿਸ਼ਕਾ ਮਾਰਦਾ ਵਾ ਪੂਰਾ ਬਾਰਿਸ਼ ਵੈਸੇ ਇੰਨੀ ਤੇਜ਼ ਨਹੀਂ ਲੇਕਿਨ ਹਨੇਰੀ ਹਨੇਰੀ ਜਿਹੜੀ ਹੈ ਨਾ ਉਹ ਬਹੁਤ ਜ਼ਿਆਦਾ ਆ ਗਈ ਭਾਜੀ ਚੂਚਾ ਮੈਂ ਤੁਹਾਨੂੰ ਦੱਸਣਾ ਵਾ ਚੁੱਕ ਲਵੋ ਭਾਜੀ ਸ਼ੇਬ ਦਾ ਚੂਚਾ ਜੇ ਬੜਾ ਸੋਹਣਾ 1.5 ਕਿਲੋ ਦਾ ਓਏ ਦੋ ਟੇਕਾਂ ਭਾਜੀ ਡਿੱਗੀਆਂ ਜੇ ਲੈਂਡਰ ਤੇ ਪੱਗਾ ਹੋ ਗਿਆ ਤੇ ਬਾਲੇ ਦੇ ਉੱਤੇ ਡਿੱਗਣੇ ਨੇ ਕਿ ਨਹੀਂ ਡਿੱਗਣੇ ਭਾਜੀ ਚਾਬੀਆਂ ਬਾਲਿਆਂ ਨਾਲ ਹੀ ਪਈਆਂ ਨੇ ਇਹਨਾਂ ਨਾਲ ਟੇਕਾਂ ਨਾਲ ਸਾਜੀ ਹੈ ਟੇਕ ਪਈ ਜੇ ਇੱਥੋਂ ਡਿੱਗੀ ਜੇ ਥੱਲੇ ਉਹ ਮੁੰਜੀ ਲੱਦਣ ਡੇ ਨੀ ਹਲੇ ਉੱਤੇ ਤਰਪਾਲ ਪਾਉਂਦੇ ਨੀ ਤਰਪਾਲ ਤੋਂ ਲੜਨ ਡੇ ਪੈਸੇ ਵੱਧਦੇ ਪਏ ਮੁੰਜੀ ਗਿੱਲੀ ਹੁੰਦੀ ਪਈ ਹੈ ਮਾੜਾ ਜੀ ਦਿਆ ਮਾੜਾ ਇੱਥੇ ਨਾ ਭਾਜੀ ਟਰਾਲੀ ਖਲੋਤੀ ਹੈ ਉਹ ਮੁੰਜੀ ਲੱਦਣ ਡਏ ਹਨ ਉਹ ਮੇਰਾ ਹਾਲ ਸਾਰੀ ਭਿੱਜ ਗਏ ਤੇ ਬੰਦੇ ਆਪਸ ਜਿਹੜਾ ਨਾ ਉਹ ਥੋੜਾ ਜਿਹਾ ਖੁਰਬਲ ਖੁਰਬਲ ਕਰਦੇ ਨੇ ਪਏ ਆਏ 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 ਸੁਪਰ ਨੂੰ ਹੋਈਏ ਫਲ ਪੂਰਾ ਨੀ ਨਾ ਪਿਆ 90 ਜਿਹੜੀ ਹੈ ਨਾ ਇਹਨੂੰ ਫਲ ਪੈ ਗਿਆ 90 ਤੇ ਪੱਕ ਗਈ ਹੁਣ ਵੱਢਣ ਡੇ
ਜਿਹੜੀ ਜਿਹੜੀ ਰਹਿੰਦੀ ਹੈ ਨਾ ਉਹ ਲੇਟ ਜਾਣੀ ਹੈ ਸੁਪਰਾਂ ਨੂੰ ਜੇ ਫਾਰਦੀ ਪਿਆ ਉਹ ਨਹੀਂ ਹੈ ਜਿਹੜਾ ਨਾ ਉਹਨਾਂ ਨੂੰ ਐਡਾ ਕੁਛ ਹੁੰਦਾ ਸੁਪਰਾਂ ਦੇ ਵੀ ਇਸ ਤਰ੍ਹਾਂ ਲੱਗੀਆਂ ਨੇ ਬਾਕੀ ਜਿਹੜੀਆਂ ਲੰਮੀਆਂ ਨੇ ਵਾਕਈ ਉਹ ਲੇਟ ਜਾਣੀਆਂ ਨਹੀਂ ਕਿਚਨ ਤੇ ਸਹੀ ਬੜਾ ਵੀ ਆਈ ਪੀ ਬਣਨਾ ਇਹ ਪੜਦਾ ਥੋੜਾ ਜਿਹਾ ਜਿਹੜਾ ਨਾ ਆਹੋ ਆਹੋ ਸਹੀ ਹੈ ਤੇ ਸਰੀਆ ਏਡਾ ਮੋਟਾ ਪਾਉਂਦੇ ਨੇ ਸਲੈਬ ਉਹਨਾਂ ਨੇ ਮੋਟੀ ਰੱਖ ਕੇ ਪਾਣੀ ਉਹਨਾਂ ਨੂੰ ਕਹਿਣਾ ਸੀ ਸਰੀਆ ਬਰੀਕ ਪਾਉਂਦੇ ਸਲੈਬ ਥੋੜੀ ਪੈਂਦੀ ਭਾਜੀ ਬੱਦਲ ਪੂਰੇ ਜ਼ੋਰ ਦੇ ਵਿੱਚ ਜਿਹੜਾ ਨਾ ਉਹ ਚਮਕ ਰਿਹਾ ਗੱਜ ਰਿਹਾ ਲਿਸ਼ਕ ਰਿਹਾ ਲਾਈਟ ਵੀ ਪੂਰੀ ਬੰਦ ਹੈ ਸਾਰੀ ਹੋਈ